परमेश्वर नूं जानने की कोशिश की। इंसान जो आ गए तू मैनू जान इन्ना ही काफी है तेरे लिए, तो कहना मैं तो तेन जानता, तू अजे मां की कुख दे विच नहीं सी पिया, मैं तेन उदों तो जानता है, मैं जहान नहीं सी रचे, मैं तेन उदों तो जानता, मेरे ते प्लान तेरे लिए, तेन सोच भी नहीं तू सकता कि कदों की सी। तू मैनू कहना मैं तेन जाना, तेनू जानना, तेनू जानना पवेगा। पर अज इंसान जानता क्यों नहीं है, क्योंकि साढ़े वर्गे प्रेस्टा ने बड़ा वधिया एक अपनी रोजी रोटी चलाउण दा एक सिस्टम बना लिया। तो उन्होंने काम की है भी मैं बोलना है सिखा के खिलाफ ता कि लोग मेरे नाल जुड़ जाण, उन्हें कहना मैं बोलना क्रिश्चना के खिलाफ ता कि मेरे नाल जुड़ जाण, मुसलमान ने कहना मैं बोलना यहूदियों के खिलाफ ता कि मेरे नाल बोल जाण, यहूदियों ने कहना असीं बोलना क्रिश्चना के खिलाफ ता कि वह साडे नाल जुड़ जाण। अपनी रोटी सेकण वालिया ने इंसान नूं असली परमेश्वर नूं समझण समझ नहीं दिता। क्यों नहीं? क्योंकि हर बंदा चाहता कि बंदा मेरे मगर लग जाए। इतने की तरीम दी गई है, मैं जो तुहानू आखा तुसी उन्नू नहीं मनना। तुहाडे कोल किताब दिती गई है और कीमत कुछ भी नहीं, तुहाडियां कमीजा बहुत महंगियां है, तुहाडे सूट बड़े महंगे है, लेकिन उस किताब की कीमत सिर्फ 80 रुपए इंडिया के हिसाब के नाल है। इतने 5 डॉलर च मिल जाती है, तो कुछ लोगों ने जिन्हें कृपा भी उन्होंने फ्री दे विच भी सप्लाई करी जाते भी इन पढ़ो ताकि तुहानू हकीकत का पता लग सके, ताकि तुहानू सच का इनू दुनिया की हर भाषा के विच ट्रांसलेट किया गया, ताकि कोई बंदा अपनी अकल के नाल किसी नू मूर्ख बना। इनू हर भाषा विच ट्रांसलेशन करन दा कारण ये सी कि बंदा आप उस गल नू पढ़े ते उनू समझ सके कि असलीयत है की है। इसलिए कि अपनी कमाई करने वाले लोगों ने असलीयत नू सामने लिया नहीं, रोजी रोटी दे लई परमेश्वर नू इस्तेमाल करने वाले ने असलीयत नू सामने लिया नहीं। मैं पिछले दिनों से अपना बाजार से खड़ा सीगा ते उत्थे आई थिंक कोई कौन सी मैनू नहीं पता, लेकिन वो उत्थे मूर्ति खरीदण आया सी। की खरीदण आया सी जी? दूजे पासे पंजाबी च कहो रब खरीदण आया सी। $100 बंदा किड्डा समझदार आ और किड्डा ताकतवर आ। असल विच परमेश्वर नूं बंदे नूं परमेश्वर कहना चाहिए, उल्टा असीं कह रहे कि तू परमेश्वर है। बंदा इन्नी हिम्मत रखता है कि परमेश्वर नूं खरीद सकता है, उहदी कीमत ला सकता है, ते एडा ताकत रखता कि साढ़े इंडिया विच तो रेहड़ी दे उत्ते रख रख के वेचदा। लिया लो रामचंद्र 10 रुपए का, कृष्ण भगवान 20 रुपए का, यशम सिंह 50 रुपए का, गुरु नानक देव 100 रुपए का। ते असीं एडे निर्बुद्ध हाँ कि होका देण वाले की आवाज सुन के असीं खरीदण दे लई आप जेब चों पैसे कढ के दे भी दिंदे हाँ कि लिआओ जी असीं भी रब नूं खरीद लिए। समझना परमेश्वर नूं जानना, उस हद तक जानना जिथे जाके साडे सारे बंधन टुट जाण, हर मजहब हर जाति तो असी आजाद हो जाइए, हरेक बंधन नूं तोड़ के सानू हकीकत दा पता लग सके कि आखिर है कौन जिहड़ा इस सारी कायनात नूं चला रहा है, आखिर वह कौन है जिन्हें इंसान नूं इन्ना नयाब बनाया कि तुसी किसे डॉक्टर दे कोल चल जाओ, हड्डियां वाले कोल चल जाओ, उत्थे नक्शे देखो ते नक्शे देख के बंदा सोचदा भी बंदा किहो जिहा है। उत्थे उहदियां मशीनरियां हड्डियां वालिआं कोल इन्नियां क बणाईआं भी जिहदा कोई हिसाब नहीं। हार्ट वालिआं कोल चल जाओ, उत्थे इन्ना क सिस्टम उहनां ने रख्या होया कल्ला दिल नूं चैक करन वास्ते। बीते दिनां च मैनूं अक्खां वाले कोल जाणा पिआ उत्थे टैस्ट करवाउण वास्ते, उत्थे मैं देखिआ उत्थे भी मशीनां दा कोई हिसाब नहीं। एक एक अख दे लई 50-50 मशीनां बना के रखीआं बंदे, इको ही चेहरा एडा गया। 50 करोड़ बंदा खड़ा कर दो, एक चेहरा दूजे चेहरे दे नाल नहीं मिल सकता, इन्ने के चेहरे दे विच। एक दरखत उन्हों 1 लख पत्ता लगा होया, 1 लख पत्ता तोड़ के लै आओ, 1 पत्ता दूजे पत्ते दे नाल मेल नहीं खा सकता, नहीं मिलता। ये उहदी कुदरत है। सारियां गल्लां छड्डो,
ਇੰਨੇ ਕੁ ਹਿੱਸੇ ਦੇ ਵਿੱਚ ਉਹਨੇ ਆਪਣੀ ਕੁਦਰਤ ਛੁਪਾ ਕੇ ਰੱਖੀ ਉਂਗਲੀ ਦੇ ਇੱਕ ਪੋਟੇ ਦੇ ਵਿੱਚ, ਇੱਕ ਪੋਰਸ਼ਨ ਦੇ ਵਿੱਚ ਉਹਦੀ ਕੁਦਰਤ ਛੁਪੀ ਹੋਈ ਹੈ। ਅਗਰ ਹਜ਼ਾਰ ਕਰੋੜ ਬੰਦੇ ਦਾ ਵੀ ਤੁਸੀਂ ਫਿੰਗਰ ਪ੍ਰਿੰਟ ਲਓ ਤੇ ਇੱਕ ਬੰਦੇ ਦੇ ਨਾਲ ਵੀ ਦੂਜੇ ਬੰਦੇ ਦਾ ਫਿੰਗਰ ਪ੍ਰਿੰਟ ਮੇਲ ਕਰ ਬਣਾਵੇ ਤਾਂ ਕੋਈ ਬੰਦਾ ਇੱਦਾਂ ਦੇ ਉਂਗਲ ਵੀ ਕਵੇ ਵੀ ਨਹੀਂ ਇਹ ਮੇਲ ਨਹੀਂ ਖਾਊਗੀ। ਉਹ 100 ਵਾਰੀ 200 ਵਾਰੀ ਤੱਕ ਬਣਾਊਗਾ, 300 ਵਾਰੀ ਜਦੋਂ ਬਣਾਊਗਾ ਤੇ ਉਂਗਲ ਮੇਲ ਖਾ ਜਾਊਗੀ। ਤਾਂ ਅਸੀਂ ਕਹਿੰਦੇ ਨਹੀਂ ਜੀ ਅਸੀਂ ਪਰਮੇਸ਼ੁਰ ਨੂੰ ਜਾਣਦੇ ਹਾਂ। ਜਾਣਨਾ ਤਾਂ ਬੜੀ ਦੂਰ ਦੀ ਗੱਲ, ਤੈਨੂੰ ਪਤਾ ਹੀ ਨਹੀਂ ਵੀ ਪਰਮੇਸ਼ੁਰ ਹੈਗਾ ਵੀ ਹੈ ਕਿ ਤੂੰ ਤੇ ਬਸ ਤੇਰੇ ਬਾਪ ਨੇ ਕਿਹਾ ਸੀ ਵੀ ਤੈਨੂੰ ਚਰਚ ਜਾਣਾ ਜ਼ਰੂਰੀ ਤੇ ਤੂੰ ਚਰਚ ਜਾਣਾ ਸ਼ੁਰੂ ਕਰ ਦਿੱਤਾ, ਤੇਰੇ ਬਾਪ ਨੇ ਕਿਹਾ ਮਸਜਿਦ ਜਾਣਾ ਜ਼ਰੂਰੀ ਹੈ ਤੂੰ ਉੱਥੇ ਜਾਣਾ ਸ਼ੁਰੂ ਕਰਤਾ, ਤੇਰੇ ਬਾਪ ਨੇ ਕਿਹਾ ਗੁਰਦੁਆਰੇ ਜਾਣਾ ਚੰਗਾ ਆ ਤੂੰ ਉੱਥੇ ਜਾਣ ਲੱਗ ਪਿਆ, ਤੇਰੇ ਬਾਪ ਨੇ ਕਿਹਾ ਮੰਦਰ ਜਾਣਾ ਚੰਗਾ ਤੂੰ ਉੱਥੇ ਜਾਣ ਲੱਗ ਪਿਆ, ਤੇਰੇ ਬਾਪ ਨੇ ਕਿਹਾ ਨਹੀਂ ਚਿਰਾਗ ਕਰਿਆ ਕਰ ਮਜ਼ਾਰ ਦੇ ਉੱਤੇ ਮੱਥਾ ਟੇਕਿਆ ਕਰ ਤੇ ਤੂੰ ਉੱਥੇ ਵੀ ਜਾਣਾ। ਤੈਨੂੰ ਤੇ ਪਤਾ ਹੀ ਨਹੀਂ ਵੀ ਪਰਮੇਸ਼ੁਰ ਹੈ ਕੀ ਹੈ, ਪਰਮੇਸ਼ੁਰ ਦੀ ਕੁਦਰਤ ਕਿੰਨੀ ਮਹਾਨ ਹੈ, ਉਹ ਸ਼ਖਸੀਅਤ ਕੀ ਹੈ, ਉਹਨੂੰ ਜਾਣਨਾ ਆ ਉਹ ਸੱਚ ਤੱਕ ਜਿੱਥੇ ਜਾ ਕੇ ਸਾਡੇ ਸਾਰੇ ਬੰਧਨ ਟੁੱਟਣ, ਅਕਲ ਤੋਂ ਸਾਰੇ ਦੇ ਸਾਰੇ ਪਰਦੇ ਚੁੱਕੇ ਜਾਣ, ਤਾਂ ਕਿ ਸਾਡਾ ਆਪਣਾ ਪ੍ਰੈਕਟੀਕਲ ਸਾਡੇ ਅੰਦਰ ਹੋਵੇ ਤੇ ਸਾਨੂੰ ਪਤਾ ਹੋਵੇ ਵੀ ਅਸੀਂ ਕਿਹਨੂੰ ਜਾਣਦੇ ਹਾਂ, ਕੌਣ ਆ ਪਰਮੇਸ਼ੁਰ। ਮੈਂ ਆਪਣੇ ਬਾਪ ਦੇ ਕਹੇ ਹੋਏ ਪਰਮੇਸ਼ੁਰ ਨੂੰ ਨਹੀਂ ਮੰਨਣਾ, ਮੈਂ ਜਿਹੜਾ ਮੇਰੀ ਅਕਲ ਦੇ ਵਿੱਚ ਉਤਰ ਜਾਊਗਾ ਮੈਂ ਉਸ ਪਰਮੇਸ਼ੁਰ ਦੇ ਉੱਤੇ ਵਿਸ਼ਵਾਸ ਲਿਆਵਾਂਗਾ। ਹਾਲੇ ਪਰ ਸਾਨੂੰ ਪਤਾ ਹੀ ਨਹੀਂ ਹੈ ਕਿਉਂਕਿ ਅਸੀਂ ਜਾਣਦੇ ਨਹੀਂ ਹੈ। ਉਹ ਸ਼ੋਰ ਦੇ ਵਿੱਚ ਦੱਸਾਂਗਾ, ਯਿਸੂ ਮਸੀਹ ਨੇ ਇੱਕ ਬੜੀ ਜ਼ਬਰਦਸਤ ਉਦਾਹਰਨ ਦਿੱਤੀ ਜਦੋਂ ਇਸਰਾਇਲੀਆਂ ਨੂੰ ਉਹਨੇ ਅਕਲ ਦਿੱਤੀ। ਇਸਰਾਇਲੀਆਂ ਨੂੰ ਪਹਿਲਾਂ ਸ਼ਰ੍ਹਾਂ ਦਿੱਤੀ ਗਈ, ਸ਼ਰ੍ਹਾਂ ਦੇ ਦੱਸਿਆ ਗਿਆ ਸੀ ਅਗਰ ਤੁਸੀਂ ਇਸ ਕਿਸਮ ਦਾ ਪਾਪ ਕਰੋ ਤੇ ਅਗਰ ਤੁਸੀਂ ਇਸ ਕਿਸਮ ਦੀ ਬਲੀ ਦੇ ਦਿਓ ਤੇ ਤੁਹਾਡੇ ਪਾਪ ਜਿਹੜੇ ਆ ਮਾਫ ਹੋ ਜਾਣਗੇ। ਪਰਮੇਸ਼ੁਰ ਨੇ ਇੱਕ ਵਿਧੀ ਦਿੱਤੀ ਸੀ ਵੀ ਬੰਦਾ ਸਮਝੂਗਾ ਵੀ ਮੇਰੀ ਗੁਨਾਹ ਦੇ ਕਾਰਨ ਇੱਕ ਬੇਦੋਸ਼ਾ ਜਾਨਵਰ ਮਾਰਿਆ ਜਾ ਰਿਹਾ ਹੈ, ਲੇਕਿਨ ਬੰਦਾ ਸਮਝਿਆ ਨਹੀਂ, ਉਹਨੇ ਕਿਹਾ ਕੰਮ ਸੌਖਾ ਹੋ ਗਿਆ, ਪਾਪ ਕਰੀ ਜਾਓ ਤੇ ਬੇਗੁਨਾਹਾਂ ਦੀ ਬਲੀ ਬਲੀ ਚੜਾਈ ਜਾਓ। ਚਲਾ ਕੇ ਨਾ ਬੰਦਾ, ਕਿਉਂਕਿ ਆਜ਼ਾਦ ਮਰਜ਼ੀ ਦੇ ਕੇ ਪਰਮੇਸ਼ੁਰ ਨੇ ਬਣਾਇਆ ਵੀ ਮੈਂ ਤੈਨੂੰ ਰੋਕਣਾ ਨਹੀਂ, ਤੇਰੀ ਮਰਜ਼ੀ ਹੈ ਤੂੰ ਮਹਿਖਾਨੇ ਜਾ, ਤੇਰੀ ਮਰਜ਼ੀ ਹੈ ਤੂੰ ਮੰਦਰ ਵਿੱਚ ਜਾ, ਇਹ ਤੇਰੀ ਮਰਜ਼ੀ ਹੈ, ਮੈਂ ਤੇਰੀ ਮਰਜ਼ੀ ਦੇ ਵਿੱਚ ਦਖਲ ਦਵਾਂਗਾ ਨਹੀਂ। ਰੋ ਪਰਮੇਸ਼ੁਰ ਨੇ ਜਿਹਨੇ ਸ਼ਰ੍ਹਾਂ ਦਿੱਤੀ, ਕਾਨੂੰਨ ਦਿੱਤਾ ਇਸਰਾਇਲ ਨੂੰ, ਉਸ ਇਸਰਾਇਲ ਦੇ ਵਿੱਚ ਜਦੋਂ ਯਿਸੂ ਮਸੀਹ ਦੀ ਪੈਦਾਇਸ਼ ਹੋਈ, ਯਿਸੂ ਮਸੀਹ ਉਸ ਇਸਰਾਇਲੀਆਂ ਦੇ ਵਿੱਚ ਆਇਆ ਤੇ ਉਹਨਾਂ ਨੂੰ ਉਸ ਸ਼ਰ੍ਹਾਂ ਦੇ ਬੰਧਨ ਤੋਂ ਆਜ਼ਾਦ ਕਰਨ ਦੇ ਲਈ ਯਿਸੂ ਮਸੀਹ ਨੇ ਕਿਹਾ ਮੈਂ ਪ੍ਰਾਣੀ ਨੂੰ ਰੱਦ ਕਰਨ ਨਹੀਂ ਆਇਆ ਬਲਕਿ ਪੂਰਾ ਕਰਨ ਵਾਸਤੇ ਆਇਆ। ਅੱਜ ਇਨਸਾਨ ਕਹਿੰਦਾ ਪੂਰਾ ਨਾ ਜੀ ਕਰੋ ਤੁਸੀਂ, ਅਧੂਰੇ ਵਿੱਚ ਅਸੀਂ ਮਸਤ ਹਾਂ, ਸਾਨੂੰ ਉੱਥੇ ਹੀ ਜਿੱਥੇ ਅਸੀਂ ਲੱਗੇ ਹੋਏ ਉੱਥੇ ਰਹਿੰਦੇ, ਇੱਥੇ ਹੀ ਸਭ ਕੁਛ ਮਿਲੀ ਜਾਂਦਾ, ਮਿਲਦਾ ਤੇ ਉਹਨਾਂ ਨੂੰ ਵੀ ਆ ਜਿਹੜੇ ਖੁਦਾ ਨੂੰ ਮੰਨਦੇ ਨਹੀਂ। ਕੌਮਨਿਸਟ ਲੋਕ ਖੁਦਾ ਨੂੰ ਮੰਨਦੇ ਨਹੀਂ ਆ, ਉਹਨਾਂ ਨੇ ਵੀ ਅਮੈਰੀਕਾ ਵਰਗੀ ਕੰਟਰੀ ਨੂੰ ਕਰਜ਼ਾ ਦੇ ਕੇ ਰੱਖਿਆ ਹੋਇਆ, ਉਹ ਕਹਿੰਦੇ ਰੱਬ ਹੈ ਹੀ ਨਹੀਂ ਗਾ, ਬੰਦਾ ਹੀ ਰੱਬ ਆ। ਸਾਰੀਆਂ ਚੀਜ਼ਾਂ ਉਹਨਾਂ ਨੂੰ ਵੀ ਮਿਲੀ ਜਾਂਦੀਆਂ, ਜਿਹੜਾ ਮਜ਼ਾਰ ਦੇ ਉੱਤੇ ਮੱਥਾ ਟੇਕਣ ਜਾਂਦਾ ਬੇਟਾ ਉਹਦੇ ਘਰ ਵੀ ਪੈਦਾ ਹੋਣ ਡਿਆ, ਜਿਹੜਾ ਚਰਚ 'ਚ ਮੱਥਾ ਜਾ ਕੇ ਟੇਕਦਾ ਬੇਟਾ ਉਹਦੇ ਘਰ ਵੀ ਪੈਦਾ, ਕਿਹੜੀ ਚੀਜ਼ ਦੇ ਨਾਲ ਤੁਸੀਂ ਤੁਲਨਾ ਕਰੋਗੇ ਪਰਮੇਸ਼ੁਰ ਦੀ। ਤੇ ਯਿਸੂ ਮਸੀਹ ਨੇ ਉਹਨਾਂ ਦੇ ਬੰਧਨ ਨੂੰ ਤੋੜਿਆ ਤੇ ਕੀ ਆਖਦਾ, ਜਾਂ ਤੂੰ ਚੜਾਵਾ ਚੜਾਉਣ ਵਾਸਤੇ ਜਾਵੇਂ ਤੇ ਤੈਨੂੰ ਇਹ ਖਿਆਲ ਆ ਜਾਵੇ ਰਸਤੇ 'ਚ ਜਾਂਦੇ ਨੂੰ। ਕੀ ਖਿਆਲ ਜੀ ਦੱਸੋ, ਜਿਹੜਾ ਬਾਈਬਲ ਨੂੰ ਜਾਣਨ ਵਾਲੇ, ਅੱਜ ਜਿਹਨੂੰ ਲੋਕ ਬੰਦਗੀ ਕਹਿੰਦੇ ਆ, ਜਿਹਨੂੰ ਇਬਾਦਤ ਕਹਿੰਦੇ ਆ, ਜਿਹਨੂੰ ਆਰਾਧਨਾ ਕਹਿੰਦੇ ਆ, ਜਿਹਨੂੰ ਸਤਸੰਗ ਕਹਿੰਦੇ ਆ, ਉਹਦੇ ਉੱਤੇ 2 ਮਿੰਟ ਲਈ ਵਿਚਾਰ ਕਰਾਂਗੇ ਕਿ ਪ੍ਰਭੂ ਯਿਸੂ ਮਸੀਹ ਇਸ ਇਬਾਦਤ ਨੂੰ ਕਿਵੇਂ ਪੂਰਾ ਕਰਨ ਦੇ ਲਈ ਕਹਿ ਰਹੇ। ਅਸੀਂ ਸੋਚਣਾ ਵੀ ਮੈਂ ਮੰਨਤ ਮੰਗੀ ਸੀ ਤੇ ਮੈਂ ਚੜਾਵਾ ਚੜਾਤਾ, ਪਰਮੇਸ਼ੁਰ ਖੁਸ਼ ਹੋ ਗਿਆ ਤੇ ਮੈਂ ਆਜ਼ਾਦ ਹਾਂ। ਪਰਮੇਸ਼ੁਰ ਉਹਨਾਂ ਦੇ ਦੁੱਖ ਦੀ ਰੱਗ ਦੇ ਉੱਤੇ ਹੱਥ ਰੱਖਦੇ ਹੋਏ ਕੀ ਕਹਿੰਦਾ, ਕਹਿੰਦਾ ਚੜਾਵਾ ਤੇਰਾ ਜ਼ਰੂਰੀ ਨਹੀਂ, ਤੇਰੇ ਭਰਾ ਦਾ ਜਿਹੜਾ ਰੁੱਸਿਆ ਹੋਇਆ ਆ ਉਹਦਾ ਮੰਨ ਜਾਣਾ ਜ਼ਰੂਰੀ ਹੈ। ਹਾਲੇ ਵੀ ਉਹ ਕਾਹਦੀ ਇਬਾਦਤ ਆ ਜੀ, ਜਿਹੜਾ ਬੰਦਾ ਜਨਾਨੀ ਨਾਲ ਲੜ ਕੇ ਤੇ ਮੰਦਰ ਦੇ ਵਿੱਚ ਮੱਥਾ ਟੇਕਣ ਗਿਆ ਹੋਵੇ ਨਾਲ ਫੁੱਲ ਚੜਾਉਣ ਦੇ ਵਾਸਤੇ, ਜਨਾਨੀ ਪਿੱਛੋਂ ਬਦ ਦੁਆਵਾਂ ਦਿੰਦੀ ਹੋਵੇ, ਤੇ ਕਲਾਮ ਕੀ ਕਹਿੰਦਾ ਪਹਿਲਾਂ ਔਰਤ ਦੇ ਨਾਲ ਜਾ ਕੇ ਸੁਲਾਹ ਕਰ, ਜੇ ਤੂੰ ਔਰਤ ਦੇ ਦਿਲ ਨੂੰ ਜਿੱਤ ਲਿਆ ਤੇ ਸਮਝ ਲਈ ਤੂੰ ਮੇਰੇ ਦਿਲ ਨੂੰ
ਕਿਹੋ ਜਿਹੀ ਇਬਾਦਤ ਦੇ ਬਾਰੇ ਯਿਸੂ ਮਸੀਹ ਧਿਆਨ ਦਵਾ ਰਿਹਾ ਜੀ ਕਿ ਇਬਾਦਤ ਹੈ ਕਿ ਯਿਸੂ ਸਮਝਾ ਰਿਹਾ ਹੈ ਤੂੰ ਆਪਣੇ ਬਾਪ ਦਾ ਦਿਲ ਦੁਖਾ ਕੇ ਆਇਆ ਤੇ ਚਰਚ ਵਿੱਚ ਤੂੰ ਰੋਜ਼ਾ ਰੱਖ ਕੇ ਆ ਗਿਆ ਤੇ ਤੂੰ ਕੀ ਸਮਝਦਾ ਵੀ ਤੇਰਾ ਰੋਜ਼ਾ ਕਬੂਲ ਹੋ ਜਾਵੇਗਾ ਜਾ ਪਹਿਲਾਂ ਆਪਣੇ ਬਾਪ ਨੂੰ ਮਨਾ ਤੇ ਫਿਰ ਤੈਨੂੰ ਰੋਜ਼ਾ ਰੱਖਣ ਦੀ ਜ਼ਰੂਰਤ ਅਸੀਂ ਸ਼ਰਾਰਤੀ ਹਾਂ ਨਾ ਅਸੀਂ ਸੌਖੇ ਸੌਖੇ ਕੰਮ ਲੱਭੇ ਆ ਵੀ ਰੱਬ ਨੂੰ ਖੁਸ਼ ਕਿੱਦਾਂ ਕਰੀਏ ਥੋੜ੍ਹਾ ਜਿਹਾ ਤੇਲ ਲਓ ਜਾ ਕੇ ਚਿਰਾਗ ਜਲਾਓ ਰੱਬ ਖੁਸ਼ ਹੋ ਜੂ ਜੇ ਤੇਰੇ ਤੇਲ ਦੇ ਨਾਲ ਖੁਦਾ ਖੁਸ਼ ਹੋਣ ਵਾਲਾ ਹੁੰਦਾ ਤੇ ਫਿਰ ਤੇ ਕੰਮ ਬੜਾ ਸੌਖਾ ਹੋ ਜਾਣਾ ਫਿਰ ਤੇ ਕੋਈ ਪ੍ਰੋਬਲਮ ਹੀ ਨਹੀਂ ਸੀ ਫਿਰ ਤੇ ਹਰ ਬੰਦਾ 50 ਪੈਸੇ ਦਾ ਤੇਲ ਲੈਂਦਾ ਤੇ ਜਾ ਕੇ ਚੜਾਉਂਦਾ ਤੇ ਕੰਮ ਬੰਦੇ ਨੇ ਭਗਤੀ ਨੂੰ ਸੌਖਾ ਕੀਤਾ ਪਰਮੇਸ਼ੁਰ ਨੂੰ ਜਾਣਨ ਦੀ ਕੋਸ਼ਿਸ਼ ਲੇਕਿਨ ਕਲਾਮ ਕੀ ਦੱਸਦਾ ਹੈ ਪਰਮੇਸ਼ੁਰ ਨੂੰ ਉਹਦੀ ਗਹਿਰਾਈ ਤੱਕ ਜਾਣਨਾ ਆ ਤੈਨੂੰ ਪਤਾ ਲੱਗ ਜਾਵੇ ਤੂੰ ਕਹਿ ਸਕੇ ਮੈਂ ਕਹਿੰਦਾ ਹਾਂ ਕਿ ਪਰਮੇਸ਼ੁਰ ਹੈ ਅਜੇ ਤੱਕ ਲੋਕ ਭਾਵੇਂ ਉਹ ਚਰਚ 'ਚ ਜਾਂਦੇ ਹੋਣ ਭਾਵੇਂ ਮੰਦਰ 'ਚ ਜਾਂਦੇ ਹੋਣ ਭਾਵੇਂ ਮਸਜਿਦ ਜਾਂਦੇ ਹੋਣ ਭਾਵੇਂ ਗੁਰਦੁਆਰੇ ਜਾਂਦੇ ਹੋਣ ਉਹਨਾਂ ਨੂੰ ਇਹ ਪਤਾ ਵੀ ਗੁਰਦੁਆਰੇ 'ਚ ਰੱਬ ਵੱਸਦਾ ਆ ਉਹਨਾਂ ਨੂੰ ਇਹ ਪਤਾ ਚਰਚ 'ਚ ਰੱਬ ਵੱਸਦਾ ਪਰ ਉਹਨਾਂ ਨੂੰ ਰੱਬ ਬਾਰੇ ਪਤਾ ਕੁਛ ਵੀ ਰੱਬ ਬਾਰੇ ਜਦੋਂ ਗੱਲ ਕਰਤੀ ਜਾਵੇ ਤੇ ਫਿਰ ਪਤਾ ਕੁਛ ਵੀ ਤੇ ਉਹਨਾਂ ਨੂੰ ਇਹੀ ਪਤਾ ਹੈ ਵੀ ਬਸ ਇੰਨਾ ਕੀ ਰੱਬ ਆ ਵੀ ਸਵੇਰੇ ਉੱਠੋ ਗੋਡਿਆਂ ਭਾਰ ਬੈਠੋ ਤੇ ਯਸੂ ਯਸੂ ਕਰਦੇ ਰਹੋ ਤੇ ਬਸ ਤੇਰੀ ਮਿਹਰਬਾਨੀ ਹੈ ਜੀ ਇੱਦਾਂ ਪਰਮੇਸ਼ੁਰ ਨੂੰ ਨਾ ਕਦੇ ਕੋਈ ਜਾਣ ਸਕਿਆ ਤੇ ਨਾ ਜਾਣ ਸਕਦਾ ਹੈ ਇਸ ਲਈ ਲਿਖਿਆ ਉਹਦੀ ਪੂਰੀ ਪਹਿਚਾਣ ਦੇ ਵਿੱਚ ਵੱਧਦੇ ਜਾਓ ਰੁਕਣਾ ਨਹੀਂ ਆ ਉਹਦੀ ਪਹਿਚਾਣ ਦੇ ਵਿੱਚ ਦਿਨ ਪ੍ਰਤੀ ਦਿਨ ਵੱਧਦੇ ਜਾਣਾ ਕਹਿੰਦਾ ਵੀ ਚੜਾਵਾ ਤੈਨੂੰ ਚੇਤਾ ਆ ਜਾਵੇ ਵੀ ਤੇਰਾ ਭਰਾ ਨਾਰਾਜ਼ ਆ ਚੜਾਵਾ ਚੜਾਈ ਨਾ ਬਲਕਿ ਉਹਨੂੰ ਰੱਖ ਕੇ ਆ ਜਾਏ ਤੇ ਵਾਪਸ ਆ ਕੇ ਸਭ ਤੋਂ ਪਹਿਲਾਂ ਆਪਣੇ ਭਰਾ ਦੇ ਨਾਲ ਸੁਲਾ ਕਰੇ ਤੇ ਇਹਦਾ ਗਹਿਰਾਈ ਵਿੱਚ ਜਾਈਏ ਤੇ ਫਿਰ ਜਾ ਕੇ ਚੜਾਵਾ ਚੜਾਉਣ ਦੀ ਜ਼ਰੂਰਤ ਨਹੀਂ ਆ ਚੜਾਵਾ ਭਾਵੇਂ ਉੱਥੇ ਫਿਰ ਕੁੱਤੇ ਵੀ ਖਾ ਜਾਂਦੇ ਕੋਈ ਪ੍ਰੋਬਲਮ ਜੇ ਤੂੰ ਭਰਾ ਨੂੰ ਮਨਾ ਲਿਆ ਤੇ ਸਮਝ ਲੈ ਖੁਦਾ ਨੂੰ ਤੇ ਜੇ ਤੂੰ ਭਰਾ ਨੂੰ ਨਾਰਾਜ਼ ਰੱਖਿਆ ਤੇ ਤੂੰ ਸੋਚੇ ਵੀ ਤੇਰਾ ਚੜਾਵਾ ਪਰਮੇਸ਼ੁਰ ਕਬੂਲ ਕਰ ਲਵੇਗਾ ਤੇਰੀ ਇਹ ਗਲਤ ਫਹਿਮੀ ਆ ਹਾਲੇਲੂਇਆ ਚੜਾਵਾ ਉੱਥੇ ਕਬੂਲ ਹੋਣਾ ਜਦੋਂ ਤੁਸੀਂ ਕਿਸੇ ਦਾ ਦਿਲ ਨਾ ਦੁਖਾਇਆ ਹੋਵੇ ਤੇ ਜਿਹੜਾ ਕਿਸੇ ਦਾ ਦਿਲ ਨਹੀਂ ਦੁਖਾਉਂਦਾ ਉਹਨੂੰ ਫਿਰ ਚੜਾਵਾ ਚੜਾਉਣ ਦੀ ਵੀ ਜ਼ਰੂਰਤ ਉਹਨੂੰ ਚੜਾਵਿਆਂ ਦੀ ਜ਼ਰੂਰਤ ਨਹੀਂ ਹੈ ਉਹਨੂੰ ਰੋਜ਼ੇ ਰੱਖਣ ਦੀ ਜ਼ਰੂਰਤ ਨਹੀਂ ਹੈ ਉਹਨੂੰ ਲੰਬੀਆਂ ਲੰਬੀਆਂ ਦੁਆਵਾਂ ਅਰਦਾਸਾਂ ਪ੍ਰਾਰਥਨਾਵਾਂ ਕਰਨ ਦੀ ਜ਼ਰੂਰਤ ਨਹੀਂ ਹੈ ਜਿਹਨੇ ਇਨਸਾਨ ਨੂੰ ਜਿੱਤ ਲਿਆ ਉਹਨੇ ਪਰਮੇਸ਼ੁਰ ਨੂੰ ਜਿੱਤ ਲਿਆ ਜਿਹਨੇ ਇਨਸਾਨ ਨੂੰ ਨਹੀਂ ਜਿੱਤਿਆ ਜਿਹਨੇ ਇਨਸਾਨ ਨੂੰ ਨਹੀਂ ਸਮਝਿਆ ਉਹ ਪਰਮੇਸ਼ੁਰ ਨੂੰ ਕਦੇ ਸਮਝ ਨਹੀਂ ਸਕਦਾ ਕਹਿੰਦਾ ਤੇਰਾ ਭਰਾ ਤੇਰੇ ਸਾਹਮਣੇ ਹੈ ਜਿਹਨੂੰ ਤੂੰ ਦੇਖਦਾ ਆ ਤੇਰਾ ਬਾਪ ਤੇਰੇ ਸਾਹਮਣੇ ਹੈ ਜਿਹਨੂੰ ਤੂੰ ਦੇਖਦਾ ਆ ਤੇਰੀ ਮਾਂ ਤੇਰੇ ਸਾਹਮਣੇ ਹੈ ਜਿਹਨੂੰ ਤੂੰ ਦੇਖਦਾ ਆ ਤੂੰ ਉਹਨੂੰ ਪਿਆਰ ਕਰ ਨਹੀਂ ਸਕਿਆ ਤੇ ਮੈਨੂੰ ਤੇ ਤੂੰ ਦੇਖਿਆ ਵੀ ਨਹੀਂ ਆ ਤੇ ਜਿਹਨੂੰ ਤੂੰ ਦੇਖਿਆ ਨਹੀਂ ਤੂੰ ਕਿਵੇਂ ਦਾਵਾ ਕਰਦਾ ਵੀ ਤੂੰ ਉਹਨੂੰ ਪਿਆਰ ਕਰਦਾ ਇਹਦਾ ਮਤਲਬ ਸਾਰੇ ਥਾਂ ਤੇ ਪਰਮੇਸ਼ੁਰ ਸਾਡੇ ਝੂਠ ਨੂੰ ਫੜ ਲੈਂਦਾ ਕਿਤੇ ਛੱਡਦਾ ਕਿਤੇ ਨਹੀਂ ਛੱਡਦਾ ਕਹਿੰਦਾ ਜਿੱਧਰ ਮਰਜ਼ੀ ਭੱਜ ਲਾ ਜਿੰਨੀ ਦੇਰ ਤੱਕ ਤੂੰ ਗਹਿਰਾਈ ਤੱਕ ਮੈਨੂੰ ਜਾਣ ਨਹੀਂ ਲੈਂਦਾ ਉਨੀ ਦੇਰ ਤੱਕ ਮੈਂ ਤੇਰਾ ਪਿੱਛਾ ਛੱਡਣ ਵਾਲਾ ਨਹੀਂ ਹੈ ਤੇ ਪਰਮੇਸ਼ੁਰ ਨੂੰ ਕਿਸ ਹੱਦ ਤੱਕ ਜਾਣਨਾ ਹੈ ਕਿੱਥੋਂ ਤੱਕ ਜਾਣਨਾ ਹੈ ਅਸੀਂ ਪਿਛਲੇ ਦਿਨਾਂ 'ਚ ਗੌਰ ਕੀਤਾ ਸੀ ਕਿ ਉਹਨਾਂ ਨੇ ਦੁਹਾਈ ਦਿੱਤੀ ਪਰਮੇਸ਼ੁਰ ਦੇ ਅੱਗੇ ਕਿ ਸੈਨਾ ਬੜੀ ਤਕੜੀ ਆ ਔਰ ਸਾਡੇ ਉੱਤੇ ਹਮਲਾ ਕਰਨ ਆ ਰਹੀ ਹੈ ਇਹ ਪਰਮੇਸ਼ੁਰ ਦੱਸ ਅਸੀਂ ਕੀ ਕਰੀਏ ਪਰਮੇਸ਼ੁਰ ਦੇ ਕੋਲੋਂ ਉਹਨਾਂ ਨੇ ਪੁੱਛਿਆ ਬਾਦਸ਼ਾਹ ਨੇ ਅਨਾਊਂਸ ਕਰਤਾ ਰੋਜ਼ਾ ਰੱਖੋ ਆਪਣੀ ਅਕਲ ਨੂੰ ਇਸਤੇਮਾਲ ਨਾ ਕਰੀਏ ਪਰਮੇਸ਼ੁਰ ਦੇ ਕੋਲ ਪੁੱਛਦੇ ਵੀ ਤੂੰ ਕੋਈ ਰਾਹ ਕੱਢ ਤੇ ਪਰਮੇਸ਼ੁਰ ਨੇ ਜਦੋਂ ਫਿਰ ਰਾਹ ਕੱਢਿਆ ਤੇ ਕੀ ਆਖਿਆ ਆਪਣੇ ਨਬੀ ਦੇ ਦੁਆਰਾ ਕਹਿੰਦਾ ਇਹਨਾਂ ਨੂੰ ਕਹੋ ਤੁਸੀਂ ਯੁੱਧ ਨਹੀਂ ਕਰਨਾ ਤੁਸੀਂ ਸਿਰਫ ਯੁੱਧ ਦੇਖਣਾ ਆ ਹਲੇ ਲਈ ਤੁਹਾਨੂੰ ਯੁੱਧ ਕਰਨ ਦੀ ਜ਼ਰੂਰਤ ਤੁਸੀਂ ਸਿਰਫ ਕੀ ਕਰਨਾ ਹੈ ਤੁਸੀਂ ਆਰਾਧਨਾ ਕਰੋ ਤੁਸੀਂ ਗੀਤ ਗਾਓ ਭਜਨ ਗਾਓ ਉੱਚੀ ਉੱਚੀ ਸ਼ੁਕਰਗੁਜ਼ਾਰੀ ਕਰੋ ਤੁਹਾਨੂੰ ਯੁੱਧ ਕਰਨ ਦੀ ਜ਼ਰੂਰਤ ਨਹੀਂ ਆ ਜਦੋਂ ਤੱਕ ਤੁਹਾਡਾ ਪਿਓ ਜਿਉਂਦਾ ਆ ਤੁਹਾਨੂੰ ਫਿਕਰ ਕਰਨ ਦੀ ਜ਼ਰੂਰਤ ਨਹੀਂ ਰੋਟੀ ਕੌਣ ਖਵਾਏਗਾ ਹਾਲੇ ਲਈ ਜਾ ਕਹਿ ਰਹੇ ਪਿਓ ਮਰ ਗਿਆ ਹਾਲੇ ਲਈ ਹੈ ਜੇ ਬਾਪ ਜਿਉਂਦਾ ਆ ਤੇ ਫਿਰ ਚਿੰਤਾ ਕਰਨ ਦੀ ਜ਼ਰੂਰਤ ਚਿੰਤਾ ਦੀ ਫਿਰ ਕੋਈ ਜ਼ਰੂਰਤ ਨਹੀਂ ਕਿਉਂਕਿ ਬਾਪ ਦੀ ਜ਼ਿੰਮੇਵਾਰੀ ਆ ਤੁਹਾਨੂੰ ਹਰ ਚੀਜ਼ ਦੇਣੀ ਤੇ ਲਿਖਿਆ ਜੇ ਤੁਸੀਂ ਇਨਸਾਨ ਹੋ ਕੇ ਬੁਰੇ ਹੋ ਕੇ ਆਪਣੇ ਬੱਚਿਆਂ ਨੂੰ ਚੰਗੀਆਂ ਚੀਜ਼ਾਂ ਦੇਣੀਆਂ ਜਾਣਦੇ ਹੋ ਤੇ ਤੁਹਾਡਾ ਬਾਪ ਜਿਹੜਾ ਧਰਮੀ ਆ ਉਹ ਤੁਹਾਨੂੰ ਇਸ ਤੋਂ ਵੱਧ ਕਿਉਂ ਨਾ ਦੇਵੇਗਾ
ਉਹ ਇਸ ਤੋਂ ਵੱਧ ਦੇਣ ਦੀ ਤਾਕਤ ਰੱਖਦਾ ਆ। ਇਸ ਲਈ ਕਹਿੰਦਾ ਤੁਹਾਨੂੰ ਹੁਣ ਨਾ ਚਿੰਤਾ ਕਰਨ ਦੀ ਜ਼ਰੂਰਤ ਆ ਵੀ ਦੁਸ਼ਮਣ ਤਾਕਤਵਾਰ ਆ, ਨਾ ਤੁਹਾਨੂੰ ਉਹਨਾਂ ਦੀ ਗਿਣਤੀ ਕਰਨ ਦੀ ਜ਼ਰੂਰਤ ਆ ਵੀ ਉਹ ਕਿੰਨੇ ਆ। ਬਸ ਤੁਸੀਂ ਪਰਮੇਸ਼ਵਰ ਦੇ ਕੰਮ ਨੂੰ ਵੇਖਿਓ, ਤੁਸੀਂ ਤੁਹਾਨੂੰ ਜਿਹੜਾ ਹੁਕਮ ਦਿੱਤਾ ਗਿਆ ਆ ਤੁਸੀਂ ਸਿਰਫ ਉਹੋ ਹੀ ਹੁਕਮ ਨੂੰ ਪੂਰਾ ਕਰਨਾ, ਤੇ ਹੁਕਮ ਨੂੰ ਅਸੀਂ ਮੰਨਣ ਲਈ ਤਿਆਰ ਨਹੀਂ। ਕਿਉਂ ਜੀ ਸਹਿਮਤ ਹੋ ਜੀ ਮੇਰੇ ਨਾਲ? ਅਸੀਂ ਕਹਿੰਦੇ ਹੁਕਮ ਨਾ ਕਰੋ, ਜੇ ਹੁਕਮ ਕੀਤਾ ਤਾਂ ਅਸੀਂ ਗੁੱਸੇ ਹੋ ਜਾਵਾਂਗੇ। ਹਾਂਜੀ, ਬਸ ਸਾਨੂੰ ਚੰਗੀਆਂ ਚੰਗੀਆਂ ਸਾਨੂੰ ਚੰਗੀਆਂ ਲੱਗਣ ਵਾਲੀਆਂ ਗੱਲਾਂ ਕਰਿਆ ਕਰੋ ਪਾਦਰੀ ਸਾਹਿਬ, ਜਿਹਨਾਂ ਸਾਡਾ ਦਿਲ ਆਨੰਦ ਹੋਵੇ। ਸਾਨੂੰ ਨਾ ਕਿਹਾ ਕਰੋ ਵੀ ਤੁਸੀਂ ਫੈਸ਼ਨ ਨਾ ਕਰੋ, ਸਾਨੂੰ ਦੁੱਖ ਲੱਗਦਾ। ਸਾਨੂੰ ਇਹ ਕਿਹਾ ਕਰੋ ਵੀ ਤੁਸੀਂ ਰੱਜ ਕੇ ਫੈਸ਼ਨ ਕਰਕੇ ਆਇਆ ਕਰੋ, ਫਿਰ ਦੇਖੋ ਅਸੀਂ ਨਾਲ ਚਾਰ ਹੋਰ ਵੀ ਭੈਣਾਂ ਨੂੰ ਲੈ ਕੇ ਆਵਾਂਗੇ। ਸਾਨੂੰ ਮਨਾ ਨਾ ਕਰੋ, ਸਾਡੀ ਮਰਜ਼ੀ ਦਾ ਸਾਨੂੰ ਇਜਾਜ਼ਤ ਦਿਓ ਤਾਂ ਕਿ ਅਸੀਂ ਆਪਣੀ ਮਰਜ਼ੀ ਦੀ ਭਗਤੀ ਕਰ ਸਕੀਏ, ਆਪਣੀ ਮਰਜ਼ੀ ਦੀ। ਪਰਮੇਸ਼ਰ ਕਹਿੰਦਾ ਤੇਰੀ ਮਰਜ਼ੀ ਦੀ ਬੰਦਗੀ ਨਾ ਨਾਲ ਨਹੀਂ ਕੰਮ ਵਾਨਾ, ਤੈਨੂੰ ਮੇਰੀ ਮਰਜ਼ੀ ਦੀ ਬੰਦਗੀ ਕਰਨੀ ਪਵੇਗੀ, ਜੋ ਮੈਂ ਚਾਹੁੰਦਾ ਤੈਨੂੰ ਉਹ ਕਰਨਾ ਪਵੇਗਾ। ਜਦੋਂ ਉਸ ਹੱਦ ਤੱਕ ਅਸੀਂ ਉਹਨੂੰ ਜਾਣ ਲੈਂਦੇ ਹਾਂ ਤੇ ਫਿਰ ਪਤਾ ਲੱਗਦਾ ਵੀ ਪਰਮੇਸ਼ਰ ਹੈ ਕੀ ਆ, ਉਹਦਾ ਵਜੂਦ ਕੀ ਆ, ਉਹ ਚਾਹੁੰਦਾ ਕੀ ਹੈ। ਦੁਨਿਆਵੀ ਤਰੀਕੇ ਦੇ ਨਾਲ ਇੱਕ ਬੱਚੇ ਨੇ ਅਗਰ ਆਸ਼ਿਸ਼ ਤੇ ਬਰਕਤ ਪਾਉਣੀ ਹੈ ਤਾਂ ਉਹਨੂੰ ਕਿਤੇ ਮੰਦਰ ਮਸਜਿਦ ਗੁਰਦੁਆਰੇ ਚਰਚ ਜਾਣ ਦੀ ਜ਼ਰੂਰਤ ਨਹੀਂ। ਅਗਰ ਉਹ ਪੂਰੀ ਜ਼ਿੰਦਗੀ ਦੇ ਵਿੱਚ ਆਪਣੇ ਬਾਪ ਨੂੰ ਸਮਝ ਲਵੇ ਤਾਂ ਸਮਝ ਲਓ ਉਹਨੇ ਖੁਦਾ ਨੂੰ ਸਮਝ ਲਿਆ, ਤੇ ਜੇ ਉਹ ਆਪਣੇ ਬਾਪ ਜਾਂ ਮਾਂ ਨੂੰ ਨਹੀਂ ਸਮਝ ਸਕਿਆ ਤੇ ਫਿਰ ਉਹ ਝੂਠਾ ਆ ਜਿਹੜਾ ਕਹਿੰਦਾ ਮੈਂ ਖੁਦਾ ਨੂੰ ਸਮਝ ਚੁੱਕਾ ਆ। ਫਿਰ ਉਹ ਦੁਨੀਆਂ ਵਿੱਚ ਸਭ ਤੋਂ ਵੱਡਾ ਝੂਠ ਆ ਤੇ ਝੂਠ ਦਾ ਪਿਓ ਕਹਿ ਦਿਓ, ਜੋ ਕਹਿੰਦਾ ਹੈ ਕਿ ਮੈਂ ਪਰਮੇਸ਼ਵਰ ਨੂੰ ਸਮਝ ਗਿਆ। ਜਿਹੜਾ ਮਾਂ ਨੂੰ ਨਹੀਂ ਸਮਝਿਆ, ਜਿਹੜਾ ਬਾਪ ਨੂੰ ਨਹੀਂ ਸਮਝਿਆ, ਪਰਮੇਸ਼ਵਰ ਨੂੰ ਵੀ ਸਮਝ ਪਰਮੇਸ਼ਵਰ ਨੂੰ ਵੀ ਸਮਝ ਨਹੀਂ ਸਕਦਾ। ਇਸ ਲਈ ਕਹਿੰਦਾ ਤੁਸੀਂ ਮੇਰਾ ਬਚਾਓ ਦੇਖਿਓ, ਤੁਸੀਂ ਸਿਰਫ ਆਰਾਧਨਾ ਕਰੋ, ਬਾਕੀ ਕੰਮ ਮੇਰੇ ਉੱਤੇ ਛੱਡ ਦਿਓ। ਅਸੀਂ ਕਹਿੰਦੇ ਛੱਡਣਾ ਨਹੀਂ ਹੈ ਤੇਰੇ ਉੱਤੇ, ਕਰਨੀ ਅਸੀਂ ਆਪਣੀ, ਜਿੱਦਾਂ ਸਾਨੂੰ ਚੰਗਾ ਲੱਗਦਾ ਸਾਨੂੰ ਤੂੰ ਓਦਾਂ ਕਰਨ ਦੇ। ਸਾਡੀ ਮਰਜ਼ੀ ਦੀ ਬੰਦਗੀ, ਸਾਡੀ ਮਰਜ਼ੀ ਦੀ ਭਗਤੀ, ਸਾਡੀ ਮਰਜ਼ੀ ਦਾ ਸਤਸੰਗ, ਭਾਈ ਵੀ ਉਹੀ ਗੱਲ ਕਰੇ ਜਿਹੜੀ ਸਾਨੂੰ ਚੰਗੀ ਲੱਗਦੀ ਹੈ, ਪਾਦਰੀ ਵੀ ਉਹੀ ਗੱਲ ਕਰੇ ਜਿਹੜੀ ਸਾਨੂੰ ਚੰਗੀ ਲੱਗਦੀ ਹੈ, ਸਾਨੂੰ ਕਵੇ ਕੁਛ ਨਾ, ਤੇ ਫਿਰ ਦੇਖੋ ਫਿਰ ਅਸੀਂ ਲਗਾਤਾਰ ਹੀ ਆਵਾਂਗੇ। ਤੇ ਜੇ ਸਾਡੀ ਦੁੱਖ ਦੀ ਰੱਗ ਤੇ ਹੱਥ ਰੱਖੇਗਾ ਤੇ ਫਿਰ ਤੇਰੀ ਸ਼ਕਲ ਵੀ। ਤੇ ਇੱਕ ਮੈਨੂੰ ਕੱਲ ਮੇਰੀ ਗੱਲ ਹੋ ਰਹੀ ਸੀ, ਕਹਿੰਦਾ ਭਾਜੀ ਸਾਰੇ ਕਹਿੰਦਾ ਚਰਚ ਚ ਭੱਜ ਗਏ, ਮੈਂ ਕਿਹਾ ਰੱਬ ਦਾ ਸ਼ੁਕਰ ਕਰ ਤੂੰ ਬਚ ਗਿਆ। ਭੱਜਿਆ ਦਾ ਸਬੂਤ ਆ ਕਿ ਤੂੰ ਸੱਚ ਬੋਲਿਆ, ਜੇ ਤੂੰ ਝੂਠ ਬੋਲਿਆ ਹੁੰਦਾ ਗਿਣਤੀ ਬੜੀ ਹੋਣੀ ਸੀ, ਤੇ ਕੋਈ ਗਿਣੇ ਨਹੀਂ ਸੀ ਜਾਣੇ ਵੀ ਕਿੰਨੇ ਆ। ਤੂੰ ਸ਼ੁਕਰ ਕਰ ਤੂੰ ਸੱਚ ਬੋਲਿਆ ਆ, ਘੱਟੋ ਘੱਟ ਤੂੰ ਪਰਮੇਸ਼ਵਰ ਦੀ ਦਰਗਾਹੇ ਪੂਰੀ ਜ਼ੁਰਤ ਦੇ ਨਾਲ ਉਹਦੇ ਸਨਮੁਖ ਖੜਾ ਤੇ ਹੋ ਸਕੇਗਾ। ਤੂੰ ਲੋਕਾਂ ਦੀ ਗਿਣਤੀ ਵੱਲ ਨਾ ਦੇਖ ਕੇ ਕਿੰਨੀ ਆ, ਤੂੰ ਪਰਮੇਸ਼ਵਰ ਦੇ ਹੁਕਮ ਵੱਲ ਦੇਖ, ਤੇ ਹੁਕਮ ਨੂੰ ਅਸੀਂ ਕਹਿੰਦੇ ਨਾ ਹੁਕਮ ਨਾ ਕਰੋ। ਮੈਂ ਬੜੀ ਵਾਰੀ ਉਦਾਹਰਣ ਦਿੱਤੀ ਹੁਕਮ ਕਿਹੋ ਜਿਹਾ ਆ। ਸਾਡੇ ਇੱਕ ਸੰਤ ਨਵੇਂ ਆ, ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ, ਬੜਾ ਉਹਨੇ ਸਿੱਖੀ ਦਾ ਪ੍ਰਚਾਰ ਕੀਤਾ ਔਰ ਬੜੇ ਲੋਕਾਂ ਨੂੰ ਉਹਨੇ ਅੰਮ੍ਰਿਤ ਛਕਾਇਆ। ਉਹਨੇ ਆਪਣੇ ਇੱਕ ਵਾਰੀ ਸ਼ਬਦ ਕਰ ਰਿਹਾ ਸੀ ਤੇ ਉਹਨੇ ਇੱਕ ਬੜੀ ਜ਼ਬਰਦਸਤ ਉਦਾਹਰਣ ਦਿੱਤੀ। ਕਹਿੰਦਾ ਸਿੱਖੋ ਗੱਲ ਸੁਣੋ, ਤੁਸੀਂ ਬੜੀ ਕਹਿੰਦਾ ਸਿੱਖੀ ਦਾ ਦਾਅਵਾ ਕਰਦੇ ਹੋ, ਬੜੇ ਗੁਰੂ ਦੇ ਹੁਕਮਾਂ ਦੀਆਂ ਗੱਲਾਂ ਕਰਦੇ ਹੋ, ਤੇ ਕਹਿੰਦਾ ਮੈਂ ਤੁਹਾਡੇ ਕੋਲ ਇੱਕ ਗੱਲ ਪੁੱਛਣੀ ਚਾਹੁੰਦਾ, ਜਦੋਂ ਤੁਸੀਂ ਵਿਦੇਸ਼ੀਆਂ ਵਿੱਚ ਜਾਂਦੇ ਹੋ, ਦੇਸ਼ਾਂ ਵਿੱਚ ਬਾਹਰਲੇ ਕੰਟਰੀਆਂ ਵਿੱਚ ਤੁਸੀਂ ਜਾਂਦੇ ਹੋ, ਤੇ ਹੁਕਮ ਗੁਰੂ ਦਾ ਨਾਲ ਹੀ ਲੈ ਕੇ ਜਾਂਦੇ ਹੋ? ਉਹ ਕਹਿੰਦੇ ਹਾਂਜੀ ਬਿਲਕੁਲ ਜੀ, ਨਾਲ ਲੈ ਕੇ ਜਾਂਦੇ ਹੋ। ਤੇ ਕਹਿੰਦਾ ਸ੍ਰੀ ਸਾਹਿਬ ਫਿਰ ਕੱਲ ਹੀ ਕੁੰਡੀ ਦੇ ਉੱਤੇ ਟੰਗ ਜਾਂਦੇ ਹੋ? ਤੇ ਲੋਕਾਂ ਨੇ ਫਿਰ ਉਹਦੇ ਉੱਤੇ ਉਂਗਲੀ ਚੁੱਕੀ, ਕੋਈ ਗੱਲ ਨਹੀਂ, ਜਿੱਦਣ ਤੇਰਾ ਵਿਦੇਸ਼ ਜਾਣ ਦਾ ਟਾਈਮ ਆਊਗਾ ਨਾ, ਉਦਣ ਤੇ ਕੋ ਪੁੱਛਾਂਗੇ ਵੀ ਤੂੰ ਗੁਰੂ ਦੇ ਹੁਕਮ ਦੇ ਵਿੱਚ ਕਿੱਡਾ ਕੁ ਖੜਾ ਹੁੰਦਾ। ਕਹਿੰਦਾ ਕੋਈ ਗੱਲ ਨਹੀਂ, ਵਕਤ ਆਊਗਾ ਦੱਸਾਂਗੇ। ਤੇ ਜਿਹੜੇ ਫਿਰ ਕਹਿੰਦੇ ਆ, ਜਿਹਨਾਂ ਨੂੰ ਪਤਾ ਹੈ ਕਿ ਸ਼ਬਦ ਜਦੋਂ ਤੱਕ ਤੁਹਾਡੇ ਅੰਦਰ ਰਿਹਾ, ਸ਼ਬਦ ਤੁਹਾਡਾ ਗੁਲਾਮ, ਸ਼ਬਦ ਜਦੋਂ ਬਾਹਰ ਨਿਕਲ ਗਿਆ ਤੇ ਫਿਰ ਤੁਸੀਂ ਸ਼ਬਦ ਦੇ ਗੁਲਾਮ। ਤੇ ਵਾਰੀ ਆ ਗਈ ਕੈਨੇਡਾ ਵਿੱਚ, ਉਹਨੂੰ ਬੁਲਾਇਆ ਗਿਆ, ਏਅਰਪੋਰਟ ਤੇ ਪਹੁੰਚੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ, ਤੇ ਕਸਟਮ ਵਾਲਿਆਂ ਨੇ ਰੋਕ ਲਿਆ, ਇਮੀਗ੍ਰੇਸ਼ਨ ਵਾਲਿਆਂ ਨੇ, ਕਹਿੰਦੇ ਵੀ ਤੁਸੀਂ ਇਹ ਕਿਰਪਾਨ ਪਾ ਕੇ ਤੁਸੀਂ ਪਲੇਨ ਦੇ ਵਿੱਚ ਸਫ਼ਰ ਕਰ ਨਹੀਂ ਸਕਦੇ, ਇਹ ਇਮੀਗ੍ਰੇਸ਼ਨ ਦਾ ਹੁਕਮ ਆ, ਇਹ ਗੌਰਮੈਂਟ ਦਾ ਹੁਕਮ ਆ। ਉਹ ਕਹਿੰਦਾ ਜੀ ਠੀਕ ਆ, ਗੌਰਮੈਂਟ ਦਾ ਹੁਕਮ ਸਿਰ ਮੱਥੇ ਆ, ਪਰ ਇਹ ਮੇਰੇ ਗੁਰੂ ਦਾ ਹੁਕਮ ਆ। ਕੀ ਆ ਇਹ? ਮੇਰੇ ਗੁਰੂ ਦਾ ਹੁਕਮ ਆ। ਉਹ ਕਹਿੰਦੇ ਵੀ ਦੋਨਾਂ 'ਚ ਤੈਨੂੰ ਇੱਕ ਚੁਣਾਵ ਕਰਨਾ ਪਊਗਾ, ਜਾਂ ਤੇ ਗੁਰੂ ਦਾ ਹੁਕਮ ਮੰਨ ਲਾ ਤੇ ਜਾਂ ਇਮੀਗ੍ਰੇਸ਼ਨ ਦਾ ਹੁਕਮ ਮੰਨ ਲਾ। ਕਹਿੰਦਾ ਇਮੀਗ੍ਰੇਸ਼ਨ ਜਾਵੇ ਢੱਠੇ ਖੂਹ ਦੇ ਵਿੱਚ, ਕੈਨੇਡਾ ਨੂੰ ਮੈਂ ਕੁਛ ਨਹੀਂ ਸਮਝਦਾ, ਕੈਨੇਡਾ ਮੇਰੇ ਗੁਰੂ ਦੇ ਹੁਕਮ ਤੋਂ ਵੱਡਾ ਬੰਦਾ ਵਾਪਸ ਆ ਗਿਆ।
ਜਦੋਂ ਕੈਨੇਡਾ ਵਾਲੇ ਪਤਾ ਲੱਗਾ ਵੀ ਸਾਡੇ ਭਾਈ ਨੂੰ ਆਉਣ ਨਹੀਂ ਦਿੱਤਾ, ਉਹਨਾਂ ਨੇ ਸਪੈਸ਼ਲ ਕੈਨੇਡਾ ਤੋਂ ਇਕੱਲੇ ਦੇ ਆਉਣ ਦੇ ਵਾਸਤੇ ਪਲੇਨ ਦਾ ਇੰਤਜ਼ਾਮ ਕੀਤਾ ਤੇ ਇੰਡੀਆ ਤੋਂ ਉਹਨੂੰ ਲੈ ਕੇ ਆਏ ਸਨੀ ਕਿਰਪਾਨ। ਹਾਲੇਲੂਇਆ, ਹੁਣ ਕਹੋ ਹਾਲੇਲੂਇਆ। ਕਹਿ ਲਓ ਸਿੱਖਾਂ ਦੀ ਗੱਲ ਤੇ ਤੁਸੀਂ ਹਾਲੇਲੂਇਆ ਨਹੀਂ ਕੀਤੀ। ਇਹ ਅਵਾਮ ਦੀ ਗੱਲ, ਮੈਂ ਹੁਕਮ ਦੀ ਗੱਲ ਕਰ ਰਿਹਾ ਕਿ ਹੁਕਮ ਸਾਡੇ ਸਾਹੀ ਬੜਾ ਰੌਲਾ ਪਾਉਂਦੇ ਆ ਇਹ ਹੁਕਮ ਦੇ ਵਿੱਚ, ਤੇ ਸਭ ਤੋਂ ਨਿਕੰਮੀ ਕੌਮ ਅਗਰ ਦੁਨੀਆ ਵਿੱਚ ਕੋਈ ਹੈਗੀ ਹੈ ਨਾ, ਤੇ ਮੈਂ ਮਸੀਹ ਨਹੀਂ ਕਹਿੰਦਾ ਹੁੰਦਾ, ਸਾਹੀ ਕਹਿੰਦਾ ਹੁੰਦਾ, ਕਿਉਂਕਿ ਹੁਕਮ ਤੋਂ ਬਾਹਰ ਜਿਹੜੇ ਹੈਗੇ ਇਹ ਹੀ ਆ, ਬਾਕੀ ਸਾਰੇ ਹੁਕਮ ਦੇ ਵਿੱਚ ਹੀ ਹੈ। ਸਿਮਰਨਜੀਤ ਸਿੰਘ ਮਾਨ ਨੇ ਬੜੀ ਹਿੰਮਤ ਕਰਕੇ MP ਦਾ ਇਲੈਕਸ਼ਨ ਜਿੱਤਿਆ, ਸੰਸਦ ਵਿੱਚ ਦਾਖਲ ਹੋਣ ਲੱਗਾ, ਤੇ ਉਹ ਕਹਿੰਦੇ ਵੀ ਕਿਰਪਾਨ ਪਾ ਕੇ ਸੰਸਦ ਦੇ ਵਿੱਚ ਤੂੰ ਦਾਖਲ ਨਹੀਂ ਹੋ ਸਕਦਾ, ਤੇ ਕਹਿੰਦਾ ਇਹ ਤੇ ਕਿਰਪਾਨ ਸੰਸਦ ਦੇ ਵਿੱਚ ਜਾਊਗੀ ਤੇ ਸਿਮਰਨਜੀਤ ਸਿੰਘ ਮਾਨ ਜਾਊਗਾ, ਜੇ ਕਿਰਪਾਨ ਨਹੀਂ ਜਾਣੀ ਫਿਰ ਸਿਮਰਨਜੀਤ ਸਿੰਘ ਮਾਨ ਵੀ ਨਹੀਂ ਜਾਊਗਾ। ਕਹਿੰਦੇ ਵੀ ਨਹੀਂ ਜਾ ਸਕਦਾ, ਤੇ ਕਹਿੰਦਾ ਫਿਰ MP ਦੇ ਅਹੁਦੇ ਤੋਂ ਹੀ ਅੱਜ ਤੋਂ ਰਿਜ਼ਾਇਨ ਆ, ਜਿਹੜੀ ਚੀਜ਼ ਮੇਰੇ ਗੁਰੂ ਦੇ ਹੁਕਮ ਤੋਂ ਮੈਨੂੰ ਟਾਲਦੀ ਹੋਵੇ ਉਸ ਚੀਜ਼ ਨੂੰ ਮੈਂ ਕਦੇ ਵੀ ਪ੍ਰਾਪਤ ਕਰਨ ਦੇ ਲਈ ਤਿਆਰ ਕਦੇ ਵੀ ਤਿਆਰ ਨਹੀਂ ਹੋਵਾਂਗਾ। ਤੇ ਸਾਡੇ ਸਾਈਆਂ ਦੇ ਕਹਿ ਰਹੇ ਨਾ, ਮਾੜਾ ਮੋਟਾ ਫਲਾਣੀ ਦਾ ਤੇਲ ਪਾਇਆ, ਮੋਮਬੱਤੀ ਜਗਾਇਆ, ਨੇ ਕਹਿਣਾ ਕੋਈ ਗੱਲ ਨਹੀਂ, ਬਸ ਕੰਮ ਹੋਣਾ ਚਾਹੀਦਾ ਆ, ਹੁਕਮ ਭਾਵੇਂ ਕਿਸੇ ਪਾਸੇ ਜਾਂਦਾ ਲੱਗੇ ਉਹਨਾਂ ਕੋਈ ਵੀ ਮਤਲਬ ਨਹੀਂ ਹੈ। ਤੇ ਕਲਾਮ ਕੀ ਦੱਸਦਾ, ਹੁਕਮ ਦੇ ਉੱਤੇ ਜਿਹੜਾ ਖੜਾ ਆ ਉਹ ਸ਼ਗਿਰਦ ਆ, ਉਹ ਆ ਜਿਹੜਾ ਪਰਮੇਸ਼ੁਰ ਦੇ ਮਨ ਨੂੰ ਭਾਉਂਦਾ ਆ, ਉਹ ਆ ਜਿਹੜਾ ਪਰਮੇਸ਼ੁਰ ਦੇ ਰਾਜ ਦੇ ਵਿੱਚ ਦਾਖਲ ਹੋ ਸਕਦਾ, ਤੇ ਹੁਕਮ ਨੂੰ ਅਸੀਂ ਮੰਨਣ ਲਈ ਤਿਆਰ ਨਹੀਂ ਆ। ਤੇ ਹੁਕਮ ਕੀ ਹੈ, ਕਹਿੰਦਾ ਚੜਾਵਾ ਨਾ ਚੜਾਈ, ਚੜਾਵਾ ਚੜਾਉਣ ਤੋਂ ਪਹਿਲਾਂ ਆਪਣੀ ਮਾਂ ਨੂੰ ਰਾਜੀ ਕਰ ਲੈ, ਤੇਰਾ ਚੜਾਵਾ ਕਬੂਲ ਆ, ਚੜਾਵਾ ਚੜਾਉਣ ਤੋਂ ਪਹਿਲਾਂ ਆਪਣੇ ਬਾਪ ਨੂੰ ਰਾਜੀ ਕਰ ਲੈ, ਤੇਰਾ ਚੜਾਵਾ ਕਬੂਲ ਆ, ਜਿਹਨੂੰ ਵੀ ਤੂੰ ਦੁੱਖ ਦਿੱਤਾ ਹੈ, ਜਿਹਨੂੰ ਵੀ ਤੂੰ ਦੁਖਾਇਆ ਆ, ਜਿਹਦੇ ਨਾਲ ਵੀ ਤੇਰਾ ਗਿਲਾ ਆ, ਅਗਰ ਤੂੰ ਚਾਹੁੰਦਾ ਤੇਰਾ ਪਰਮੇਸ਼ੁਰ ਤੈਨੂੰ ਮਾਫ ਕਰੇ, ਤੇ ਫਿਰ ਜ਼ਰੂਰੀ ਹੈ ਪਹਿਲਾਂ ਤੂੰ ਆਪਣੇ ਵਿਰੋਧੀਆਂ ਨੂੰ ਮਾਫ ਕਰ, ਤੇ ਫਿਰ ਤੇਰਾ ਪਿਤਾ ਵੀ ਤੈਨੂੰ ਮਾਫ ਕਰੇਗਾ। ਤੇ ਅਸੀਂ ਯਿਸੂ ਮਸੀਹ ਦੀ ਸਿਖਾਈ ਹੋਈ ਦੁਆ ਦੇ ਜੇ ਇੱਕ ਲਫ਼ਜ਼ ਇਸਤੇਮਾਲ ਕਰਦੇ ਹਾਂ, ਇਹ ਹਮਾਰੇ ਬਾਪ ਤੂੰ ਜੋ ਅਸਮਾਨ ਪਰ ਹੈ, ਤੇਰਾ ਨਾਮ ਪਾਕ ਮਾਨਾ ਜਾਏ, ਤੇਰਾ ਰਾਜ ਹੈ, ਤੇਰੀ ਮਰਜ਼ੀ ਜੈਸੇ ਅਸਮਾਨ ਪਰ ਪੂਰੀ ਹੋਤੀ ਹੈ ਜ਼ਮੀਨ ਪਰ ਵੀ ਹੋ, ਹਮਾਰੀ ਰੋਜ਼ ਕੀ ਰੋਟੀ ਹਮੇਂ ਆਜ ਦੇ, ਜਿਸ ਤਰ੍ਹਾਂ ਹਮਨੇ ਆਪਣੇ ਕਸੂਰਵਾਰੋਂ ਕੋ ਮਾਫ ਕੀਆ ਹੈ। ਭਾਈ ਬੁੱਢੇ ਕਿੰਨੀ ਵਾਰੀ ਕੀਤਾ, ਕਿਸੇ ਨੂੰ ਵੀ ਕੌਣ ਮਾਫ ਪਿਆ ਕਰਦਾ, ਇੱਥੇ ਏਡੇ ਲੋਕ ਸਾਰੇ ਹੀ ਬਣੇ ਨੇ। ਜਦੋਂ ਉਦੋਂ ਜਿਸ ਤਰ੍ਹਾਂ ਅਸੀਂ ਆਪਣੇ ਕਸੂਰਵਾਰਾਂ ਨੂੰ ਮਾਫ ਬੋਲੋ ਸਾਰੇ ਕੀਤਾ, ਪਰਮੇਸ਼ੁਰ ਦੇ ਅੱਗੇ ਦੁਆ ਕਰਦੇ ਉਹਦੀ ਸਿਖਾਈ ਹੋਈ ਤੇ ਉਹਦੇ ਅੱਗੇ ਝੂਠ ਬੋਲੀ ਜਾ ਰਹੇ ਹੋ, ਸ਼ਰਮ ਕਰੋ। ਬੜੇ ਫਕਰ ਨਾਲ ਕਹਿੰਦੇ ਆਓ ਪ੍ਰਭੂ ਦੀ ਸਿਖਾਈ ਹੋਈ ਦੁਆ ਕਰੀਏ, ਤੇ ਉਸ ਦੁਆ ਦੇ ਵਿੱਚ ਤੁਸੀਂ ਲਫ਼ਜ਼ ਕੀ ਇਸਤੇਮਾਲ ਕਰਦੇ ਹੋ, ਇਹ ਜਿਵੇਂ ਅਸੀਂ ਆਪਣੇ ਕਸੂਰਵਾਰਾਂ ਨੂੰ ਮਾਫ ਕੀਤਾ। ਪ੍ਰਭੂ ਦੀ ਸਿਖਾਈ ਹੋਈ ਦੁਆ ਪੜ੍ਹਨੀ ਨਹੀਂ ਆ, ਪ੍ਰਭੂ ਦੀ ਸਿਖਾਈ ਹੋਈ ਦੁਆ ਪੂਰੀ ਕਰਨੀ ਆ ਆਪਣੇ ਜੀਵਨ ਦੇ ਵਿੱਚ। ਪੜ੍ਹਨੀ ਸੌਖੀ ਹੈ, ਅਸੀਂ ਸਾਡਾ ਸਬਜੈਕਟ ਕੀ ਆ, ਭਗਤੀ ਨੂੰ ਅਸੀਂ ਸੌਖਾ ਕਰਕੇ ਕਰਨਾ ਚਾਹੁੰਦੇ ਹਾਂ, ਪਰ ਉਹਦੇ ਅਨੁਸਾਰ ਅਸੀਂ ਕਹਿੰਦੇ ਹਾਂ ਸਾਡੀ ਰੋਜ਼ ਦੀ ਰੋਟੀ ਸਾਨੂੰ ਦੁਆ ਵਿੱਚ ਅਸੀਂ ਰੋਜ਼ ਹੀ ਮੰਗਦੇ ਹਾਂ, ਤੇ ਇਕੱਠੀ ਕਹਿੰਦੇ ਕਿੰਨਿਆਂ ਦੀ ਕਰਨ ਡਏ ਹਾਂ, ਆਉਣ ਵਾਲੀ ਤੀਜੀ ਚੌਥੀ ਪੀੜ੍ਹੀ ਤੱਕ ਇੰਤਜ਼ਾਮ ਕਰਨ ਡਏ ਹਾਂ। ਤੇ ਪ੍ਰਭੂ ਸਾਡੇ ਤੇ ਹੱਸੇਗਾ ਵੀ ਬੇਵਕੂਫ ਇਨਸਾਨ, ਜਾ ਤੇ ਦੁਆ ਬੰਦ ਕਰ ਤੇ ਜਾ ਇਹਦੇ ਅਨੁਸਾਰ ਕੰਮ ਕਰ, ਦੁਨੀਆਦਾਰੀ ਚ ਮਾਲ ਇਕੱਠਾ ਕਰ ਰਿਹਾ ਵੀ ਏਦਾਂ ਦੋ ਕੰਮ ਤੇ ਨਾ ਕਰ, ਤੂੰ ਦੋ ਬੇੜੀਆਂ ਵਿੱਚ ਨਾ ਚੱਲ, ਜਾਂ ਤੇ ਰੋਜ਼ ਦੀ ਰੋਟੀ ਉੱਤੇ ਵਿਸ਼ਵਾਸ ਰੱਖ ਤੇ ਜਾਂ ਫਿਰ ਇਸ ਲਫ਼ਜ਼ ਨੂੰ ਇਸਤੇਮਾਲ ਨਾ ਕਰ। ਸੋ ਇਹ ਇੱਕੋ ਮਜ਼ਹਬ ਚ ਨਹੀਂ, ਹਰ ਥਾਂ ਤੇ ਇੱਥੇ ਐਵੇਂ ਥੋੜੇ ਕਹਿੰਦੇ ਮੂੰਹ ਮੇ ਰਾਮ ਰਾਮ ਬਗਲ ਮੇ ਛੁਰੀ, ਵੀ ਤੂੰ ਮੂੰਹ ਦੇ ਚ ਤਾਂ ਬੜਾ ਬੜਾ ਉਚਾਰਨ ਕਰਦਾ ਹੈ ਪਰ ਤੂੰ ਮਤਲਬ ਬਗਲੇ ਛੁਰੀ ਲੈ ਕੇ ਫਿਰਦਾ ਤੇ ਤੇਰੇ ਫਿਰ ਰਾਮ ਰਾਮ ਕਹਿਣ ਦਾ ਕੋਈ ਵੀ ਫਾਇਦਾ ਨਹੀਂ ਹੈ, ਤੇਰੇ ਮਾਲਾ ਪੜਨ ਦਾ ਕੋਈ ਫਾਇਦਾ ਨਹੀਂ, ਤੂੰ ਵਾਹਿਗੁਰੂ ਭਾਵੇਂ 1,00,000 ਵਾਰੀ ਕਹਿ ਦੇਵੇ, ਤੇਰੇ ਵਾਹਿਗੁਰੂ ਕਹਿਣ ਦੇ ਨਾਲ ਤੇਰੀ ਜੇ ਤੇ ਰੱਬ ਮਾਲਾ ਦੇ ਵਿੱਚ ਫਿਰ ਸਕੇ, ਜਿਹੜਾ ਰੱਬ ਮਾਲਾ ਦੇ ਵਿੱਚ ਫੇਰ ਸਕੀਏ ਉਹ ਫਿਰ ਰੱਬ ਨਹੀਂ ਹੋ ਸਕਦਾ, ਜਿਹਨੂੰ ਤੁਸੀਂ ਆਪਣੇ ਗੂਠੇ ਦੇ ਨਾਲ ਫੇਰ ਸਕੋ ਉਹ ਰੱਬ ਨਹੀਂ ਹੋ ਸਕਦਾ। ਸ਼ੁਕਰ ਕਰ ਕਿਤੇ ਉਹਦਾ ਗੂਠਾ ਤੇਰੇ ਉੱਤੇ ਨਹੀਂ ਫਿਰਿਆ, ਤੇ ਜਿੱਦਣ ਉਹਦਾ ਗੂਠਾ ਫਿਰ ਗਿਆ ਫਿਰ ਤੈਨੂੰ ਲੱਭਣਾ ਵੀ ਨਹੀਂ। ਖੁਦਾ ਨੂੰ ਗਹਿਰਾਈ ਤੱਕ ਜਾਣਨਾ ਆ, ਜਿਹੜਾ ਹੁਕਮ ਤੇ ਖੜਾ ਆ ਉਹ ਸ਼ਗਿਰਦ ਆ, ਇਸ ਕਰਕੇ ਕਹਿੰਦਾ ਚੜਾਵਾ ਛੱਡ ਦੇ, ਮਨਾਲਾ ਜੇ ਮਨਾ ਸਕਦਾ ਹੈ, ਤੇ ਜਿੱਦਣ ਤੂੰ ਮਨਾ ਲਿਆ ਸਮਝ ਲਈ ਮੈਂ ਆਪਣੇ ਆਪ ਹੀ ਸੌਖਾ ਜਿਹਾ ਕੰਮ ਆ।
परे होना है ना किसी को नहीं गा अपनी अखा नु बंद करो सिर झुकाओ दुआ करो कि शायद हो जाए क्योंकि एको ही काम है प्रार्थना जिहड़ा काम नहीं हो सकता वह प्रार्थना के द्वारा पॉसिबल है इसे लिए प्रार्थना की जाती है प्रभु जी मैं तो नहीं इदा का पर जो तू चाहे तो इदा का कर सकता है मैं तो रोज की रोटी पर ईमान नहीं रखता पर जो तू चाहे तो तू इदा का कर सकता है मैं तो अपने दुश्मनों को माफ कर नहीं सकता पर जे तू चाहे तो मैं इदा का बना सकता है तो फिर लिखा मंग तो मैं तेन दवांगा तो लोग मंगते कोठियां कारा लोग मंगते बैंक बैलेंस वो कहना अकल मंग समझ मंग बुद्धि मंग ता कि तेरा जीवन जरा समझ सके ते परमेश्वर का मकसद पूरा हो सके अपने अखां नूं बंद करांगे सिरां झुकावांगे भाई बलवीर जी नाल मिलके दुआ करांगे।